ਹੈਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਤੇਜੇਸ਼ਵਰ ਸਿੰਘ ਹੈ ਤੇ ਮੈਂ ਫੈਸ਼ਨ ਤੇ ਲਾਈਫਸਟਾਈਲ ਤੇ ਕੰਟੈਂਟ ਬਣਾਉਣਾ। ਜੇ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਹੋ, ਮੇਕ ਸ਼ੋਰ ਯੂ ਸਬਸਕ੍ਰਾਈਬ ਐਂਡ ਚੈੱਕ ਆਊਟ ਮਾਈ ਅਦਰ ਵੀਡੀਓਜ਼। ਐਂਡ ਅੱਜ ਅਸੀਂ ਗੱਲ ਕਰ ਰਹੇ ਹਾਂ ਫੈਸ਼ਨ ਰੂਲਸ ਦੀ। ਤੇ ਸਭ ਤੋਂ ਪਹਿਲਾ ਰੂਲ ਜਿਹੜਾ ਤੁਹਾਨੂੰ ਪਤਾ ਹੋਣਾ ਚਾਹੀਦਾ ਇਨ ਆਰਡਰ ਟੂ ਬੀ ਸਟਾਈਲਿਸ਼ ਐਂਡ ਇੰਪਰੂਵ ਯਰ ਸਟਾਈਲ is that fit is the key. So without wasting any time, let's get started. Fit is the key. ਇਹਦਾ ਮਤਲਬ ਕੀ ਹੈ? ਵੈਲ ਫਿਟ ਕੱਪੜਿਆਂ ਦਾ ਮਤਲਬ ਸਿਰਫ ਇਹ ਹੈ ਕਿ ਕੱਪੜੇ ਜਿਹੜੇ ਤੁਹਾਡੇ ਬੋਡੀ ਟਾਈਪ ਤੇ ਬੋਡੀ ਸ਼ੇਪ ਦੇ ਹਿਸਾਬ ਨਾਲ ਨੇ। ਨਾਟ ਓਨਲੀ ਦੈਟ, ਦੇ ਆਲਸੋ ਹਾਈਲਾਈਟ ਯੋਰ ਬੋਡੀ ਫੀਚਰਸ। ਤੁਹਾਡੇ ਸੋਹਣੇ ਤੇ ਵਧੀਆ ਲੱਗਣ ਦਾ ਕੱਪੜਿਆਂ ਦੇ ਮਹਿੰਗੇ ਜਾਂ ਸਸਤੇ ਹੋਣ ਨਾਲ ਕੋਈ ਲਿੰਕ ਨਹੀਂ ਹੈ। ਤੁਸੀਂ 10-15 ਡਾਲਰ ਦੀ ਸ਼ਰਟ ਲੈ ਕੇ ਵੀ ਵਧੀਆ ਲੱਗ ਸਕਦੇ ਹੋ ਐਜ਼ ਲੌਂਗ ਐਜ਼ ਇਟ ਫਿਟਸ ਯੂ ਵੈਲ, ਇਟ ਸੂਟਸ ਯੂ। ਔਨ ਦੀ ਅਦਰ ਸਾਈਡ ਤੁਸੀਂ ਜੇ 500,000 ਡਾਲਰ ਲਾ ਕੇ ਸ਼ਰਟ ਜਾਂ ਕੱਪੜੇ ਲੈ ਵੀ ਲਓ and they don't fit you well, ਤੁਸੀਂ ਉਸ 'ਚ comfortable ਨਹੀਂ ਹੋ, it's not gonna look good. And this basic and simple rule applies to everything that you wear. ਚਾਹੇ ਉਹ ਸ਼ਰਟ ਹੈ, ਚਾਹੇ ਉਹ ਤੁਹਾਡੇ trousers ਨੇ, jeans ਨੇ, shoes ਨੇ, and even to a point ਚਾਹੇ ਉਹ accessories ਨੇ। ਤੇ ਜੇ ਕੱਪੜੇ ਤੁਹਾਡੇ ਹਿਸਾਬ ਨਾਲ ਫਿੱਟ ਹੋਣਗੇ ਤੁਸੀਂ ਆਟੋਮੈਟਿਕਲੀ ਉਹਨਾਂ 'ਚ ਕੰਫਰਟੇਬਲ ਫੀਲ ਕਰੋਗੇ। ਤੇ ਐਜ਼ ਲੌਂਗ ਐਜ਼ ਤੁਸੀਂ ਕੰਫਰਟੇਬਲ ਹੋ, ਤੁਸੀਂ ਵਧੀਆ ਲੱਗ ਰਹੇ ਹੋ, it will boost your confidence too. That's the whole point of being well dressed is. It should boost your confidence, it should boost your morale, and you'll stand out from the crowd. For example, ਤੁਸੀਂ ਆ ਦੋ ਫੋਟੋਜ਼ ਦੇਖ ਸਕਦੇ ਹੋ ਰਾਈਟ ਤੇ ਲੈਫਟ, ਤੇ ਦੋਨਾਂ 'ਚ ਕਿੰਨਾ ਡਿਫਰੈਂਸ ਹੈ। ਦੋਨੋਂ ਫੋਟੋਜ਼ 'ਚ ਕੱਪੜੇ ਸੇਮ ਹੈ। The only difference is ਕਿ ਰਾਈਟ ਵਿੱਚ ਕੱਪੜੇ ਆਰ ਵੈਲ ਫਿਟਡ, that's why ਬੰਦਾ ਵਧੀਆ ਵੀ ਲੱਗ ਰਿਹਾ। ਤੇ ਕੱਪੜੇ ਫਿਟ ਹੋਣ ਨਾਲ it can make all the difference in the world. I hope this was helpful, guys. So make sure next time जो तुम shopping करने जा रहे हो, you're looking for the right fit for yourself, not looking at the price tags or the ongoing trend. And Anali videos will also explain how you can find the right fit for yourself and how you can shop for the right fit. But meanwhile, make sure you comment below if you like this video, subscribe to my channel, and share this with one of your friends who might need this. And I'll see you in the next one.